कंप्लीट ज्ञान विज्ञान कह लो आप आयुर्वेद है। तो ये देखो कि जो भी सृष्टि बनी है जो भी जिथे काया कोई पैदा हुई है उसके सराउंडिंग में उस तरह की हर्ब्स और मिनरल्स पैदा हुए हैं ताकि मान लो उस काया ने उस शरीर में कोई रोग पैदा हो जाए वो ठीक मात्रा योग मात्रा के जोड़ा है वो यूज करके अगर स्वस्थ रख सकते। देखो साडा अजकल का जोड़ा मेन देह भी होना चाहिए है सब तो बड़ी माया निरोगी काया। अगर साडा जोड़ा शरीर है वो निरोग हैगा और तंदुरुस्त हैगा तो असं कोई भी काम करने समर्थ हाँ। मतलब जीवन संबंधी जो सा विज्ञान है साड़ी उम्र है जिन्होंने अभी कह दें कि आयुर्वेद क्योंकि आयु का जो विज्ञान है वो बारे ही परिभाषित करता है। ये मुख्य अंग की ने किस तरह ये कहते ज्यादा जोर दिता जाता है कि उपचार जिस तरह किसी को अलामत आ गई वह उपचार करना या उसको पहले वह परहेज करना जिंदगी की शैली जीवन शैली कहते जोर देखो पहला यदा जो एम है वो स्वस्थ व्यक्ति को किमें स्वस्थ रखना जी स्वस्थ से स्वस्थ रक्षण अतुलस्य विचार प्रशमनम चाहे स्वस्थ व्यक्ति का स्वस्थ किवें मेंटेन रखना जी वो आयुर्वेद का मेन एम है जी। और उन्होंने स्वस्थ रखने वास्ते फ्रॉम द वेरी बिगनिंग शुरू तो लेके अखीर तक लाइफ के एंड तक जी किस तरह का भोजन खाना चाहिए अच्छा किस ऋतु च किस तरह के भोजन का सेवन करना चाहिए वह आयुर्वेद कंप्लीट ज्ञान है। दूसरा एम हैगा मन लो किसी को रोग हो जाता है उस रोगी का उस रोग का निवारण किवें करना उपचार किस तरह कुदरती टीकिया नाल जी जी। देखो बड़ा क्लीयर इंडीकेशन है कहते अगर पत्थर अगर तुम पत्थर रख रहे हो पर मतलब पत्थर भी परहेज परहेज ता भी दवाई की कोई लोड़ नहीं पैंती सारी जिंदगी जी। अगर पत्थर नहीं रख रहे ता भी दवाई की कोई लोड़ नहीं फिर थोड़ा मतलब निश्चित है। अगर तुम परहेज रख के रितुआ के हिसाब न जिस तरह आयुर्वेदिक बेसिक्स ने अपने लाइफ स्टाइल उस तरह रख दे ता भी दवाई की लोड़ नहीं अच्छा। तो स्वस्थ रहोगे तो जो तनाव अजकल की जिंदगी में चल रहा है कि मैं उही दस रहा जी। तो जे तुम मान लो पत्थर के अनुसार नहीं चल रहे तो भी मेडिसिन जितनी मर्जी खा लो फिर तुम स्वस्थ नहीं रह सकते। तुम तनाव की गल कर रहे हो अज सब तो बड़ी प्रॉब्लम यही है जी कंपीटिशन स्पर्धा असं अपने इमोशन के उपर कंट्रोल नहीं कर पा रहे और असं टेंशन तनाव के इन्ने ग्रस्त होंगे जा रहे हैं कि सू पता ही लगता कि असं अपने मूल काम भुल के अपने कंपीटिशन अपने टाइम को इन्ना ज़्यादा वो बतीत कर रहे हैं कि सूँ पता ही लगता कि सूँ कल ब्लड प्रैशर कल शूगर कल गैस्ट्राइटिस कल सू कि प्रॉब्लम जीडिया वो हो जाए जो तो असं बहुत ज़्यादा प्रॉब्लम या बहुत सारे रोगों तो ग्रस्त हो जाते हैं उदों यह ध्यान आता है भी मैं अपने आप को इन्ना टेंशन या इन्ना ज़्यादा ओवर बिजी करके अब हरेक बंदा ओवर बिजी है जी। मैं तो कई बार देखता हूँ कि किसी को पूछ लो भी मेरा ये काम है या इस काम लिए जाना कहता मैं तो बिजी हाँ जिंदगी का एक हिस्सा एक अंग बन चुका है। तुम कुछ गल्ला दसियां परहेज दी कुछ दसियां निरोगी काया लिए आहार या रितुआ के हिसाब से बारे भी सवाल करने पर सब तो पहला मैं इस तो पहले पूछना चाह रहा जी 35 जिहड़े इन्होंने गुरु चुने ने क्योंकि तुहानू भी गुरु नोमीनेट किया गया आयुष डिपार्टमेंट वालों एक तो आयुष डिपार्टमेंट जिहड़ा है ये की है की कॉन्सैप्ट है 35 गुरु जिहड़े सीगे उन्हां विचों तुसीं एक गुरु हो की कॉन्सैप्ट है कई सवाल कर रहे हैं मैं वन बाय वन सुनना चाहती जो आयुष डिपार्टमेंट है जी ये सब तो पहला 92-93 होंद में आया अच्छा जी उदो यदा नाम से ISM इंडियन सिस्टम ऑफ मेडिसिन ISM जी। और उस तो बाद ये 4-5 साल चलिया लेकिन साढ़े आयुर्वेद के जिन्हें भी सीनियर ने साड़ी अखिल भारतीय आयुर्वेद महासम्मेलन एक संस्था है जी 107 साल पुरानी संस्था है वह काफ़ी बड़ा रोल है इसको बनवाने के मैं भी छोटा एक मैंबर हाँ अच्छा जी। तो उस तो बाद जी है साढ़े सुषमा जी हेल्थ मिनिस्टर आए उसी उन्होंने काफ़ी दा ये बारे दस साढ़े आयुर्वेद के जिन्हें भी अंग ने चाहे वह आयुर्वेद है सिद्ध है होम्योपैथी है यूनानी है योग है ਇਹਦੇ ਪਰ ਜ਼ਿਆਦਾ ਧਿਆਨ ਨਹੀਂ ਦਿੱਤਾ ਜਾ ਰਿਹਾ ਇੰਡੀਅਨ ਸਿਸਟਮ ਆਫ ਮੈਡੀਸਨ ਦੇ ਵਿੱਚ। ਅੱਛਾ ਇਹ ਸਾਰੇ ਅੰਗ ਜਿਹੜੇ ਆਯੁਰਵੇਦ ਦੇ ਨੇ ਇਹ ਸਾਰੇ ਚਾਹੇ ਯੂਨਾਨੀ ਦੇਖਿਆ ਜਾਵੇ ਜਿੰਨੀਆਂ ਵੀ ਪੈਥੀਜ਼ ਨੇਗੀ ਜੀ ਉਹ ਸਾਰੀਆਂ ਆਯੁਰਵੇਦ ਵਿੱਚ ਹੀ ਪੈਦਾ ਹੋਈਆਂ ਨੇ ਜਿਵੇਂ ਜਿੰਨੀਆਂ ਲੈਂਗੁਏਜ ਨੇ ਉਹ ਸੰਸਕ੍ਰਿਤ ਵਿੱਚੋਂ ਪੈਦਾ ਹੋਈਆਂ ਨੇ ਤਾਂ ਉਦੋਂ ਇਹ ਜਿਹੜਾ ਹੈ ਇਹ ਕੋਈ ਮੇਰੇ ਖਿਆਲ 98-99 ਦੀ ਗੱਲ ਹੈ ਜਦੋਂ ਸੁਸ਼ਮਾ ਜੀ ਸੀ ਉਦੋਂ ਇਸ ਡਿਪਾਰਟਮੈਂਟ ਦਾ ਨਾਮ ਆਯੁਸ਼ ਰੱਖਿਆ ਗਿਆ ਆਯੁਸ਼ ਜਿਹੜਾ ਕਿ ਇੰਡੀਕੇਟ ਕਰਦਾ ਹੈਗਾ ਏ ਮੀਨਸ ਆਯੁਰਵੇਦਾ ਜੀ ਵਾਈ ਮੀਨਸ ਯੋਗਾ ਯੂ ਮੀਨਸ ਯੂਨਾਨੀ एस मीन सिद्धा एच मीन होम्योपैथी हूँ पंजे डिपार्टमेंट मिला के एक साडा डिपार्टमेंट अलग बन गया क्या? और हूँ मैं धन्यवादी हाँ साडी सरकार का कि
ਸਾਡਾ ਪਹਿਲਾਂ ਜਿਹੜਾ ਇਹ ਡਿਪਾਰਟਮੈਂਟ ਸੀ ਹੈਲਥ ਮਿਨਿਸਟਰ ਦੇ ਅੰਡਰ ਵਾਸ, ਤਾਂ ਵੀ ਥੋੜ੍ਹਾ ਇਗਨੋਰਡ ਅਸੀਂ ਮਹਿਸੂਸ ਕਰਦੇ ਸੀ, ਲੇਕਿਨ 2 ਸਾਲ ਤੋਂ ਜਦੋਂ ਨਵੀਂ ਸਰਕਾਰ ਆਈ ਹੈ ਇਹਦੇ ਵਿੱਚ ਸਾਡਾ ਮਿਨਿਸਟਰ ਵੀ ਅਲੱਗ ਬਣ ਗਏ, ਸਾਡਾ ਡਿਪਾਰਟਮੈਂਟ ਦਾ ਸੈਕਰਟਰੀ ਮਿਨਿਸਟਰ ਇਹ ਸਾਰੇ ਅਲੱਗ ਬਣ ਗਏ, ਅਲੱਗ ਵਿਭਾਗ ਬਣ ਗਏ, ਅਲੱਗ ਵਿਭਾਗ ਬਣ ਗਏ। ਹੁਣ ਤੁਸੀਂ ਗੱਲ ਕਰ ਰਹੇ ਸੀ ਗੁਰੂ ਦੀ, ਤੁਹਾਨੂੰ ਗੁਰੂ ਐਲਾਨਿਆ ਗਿਆ ਔਰ 35 ਗੁਰੂ ਚੁਣੇ ਗਏ। ਮੈਂ ਉਹ ਦੱਸਣਾ ਚਾਹੁੰਦਾ ਤੁਹਾਨੂੰ, ਉਹਦੇ ਚ ਮੇਨ ਮਕਸਦ ਕੀ ਹੈ, ਕੁਛ ਸਾਡੀਆਂ ਆਯੁਸ਼ ਡਿਪਾਰਟਮੈਂਟ ਦੇ ਅੰਡਰ ਸਟੈਚੂਰੀ ਬਾਡੀਜ਼ ਨੇਗੀਆਂ, ਜਿਹਨਾਂ ਵਿੱਚ ਰਾਸ਼ਟਰੀ ਆਯੁਰਵੇਦ ਵਿਦਿਆਪੀਠ ਵੀ ਇੱਕ ਹੈ, ਰਾਸ਼ਟਰੀ ਆਯੁਰਵੇਦ ਵਿਦਿਆਪੀਠ, ਆਯੁਰਵੇਦ ਵਿਦਿਆਪੀਠ ਇਹਦਾ ਪੰਜਾਬੀ ਵਾਰ ਨਵੀਂ ਦਿੱਲੀ ਦੇ ਵਿੱਚ ਜਿਹੜਾ ਹੈ ਆਫਿਸ ਹੈਗਾ। ਉਹਨਾਂ ਦਾ ਕਈ ਏਮ ਨੇ, ਉਹਨਾਂ ਦਾ ਸਭ ਤੋਂ ਵੱਡਾ ਜਿਹੜਾ ਏਮ ਹੈ ਰਾਸ਼ਟਰੀ ਵਿਦਿਆਪੀਠ ਦਾ, ਉਹ ਇਹ ਹੈ ਵੀ ਕਈ ਜਿਹੜੇ ਪੁਰਾਣੇ ਵੈਦ ਨੇ ਉਹ ਆਪਣੇ ਨੁਸਖੇ ਨਾਲ ਲੈ ਕੇ, ਜਾਂ ਉਹਨਾਂ ਦੀ ਅੱਗੇ ਜਨਰੇਸ਼ਨ ਵਿੱਚ ਕੋਈ ਆਯੁਰਵੇਦ ਵਿੱਚ ਫੀਲਡ ਵਿੱਚ ਨਹੀਂ ਆਉਂਦਾ, ਤਾਂ ਉਹ ਜਿਹੜੇ ਅੱਧੇ ਐਕਸਪੀਰੀਅੰਸ ਨੇਗੇ, ਜਿਹੜੇ ਉਹਨਾਂ ਦੇ ਕੁਦਰਤੀ ਨੁਸਖੇ ਜਾਂ ਉਹਨਾਂ ਦੇ ਅੱਧੇ ਐਕਸਪੀਰੀਅੰਸ ਨਾਲ ਜਿਹੜੇ ਨੁਸਖੇ ਨੇਗੇ, ਉਹ ਅੱਗੇ ਜਿਹੜੇ ਹੈ ਲੋਕਾਂ ਦੇ ਜਾਣ, ਤਾਂ ਕਿ ਲੋਕਾਂ ਦੇ ਔਰ ਆਮ ਲੋਕਾਂ ਦੇ ਕੰਮ ਆਉਣ। ਤਾਂ ਉਹਨਾਂ ਨੇ ਜਿਹੜੀ ਹੈ ਇੱਕ ਗੁਰੂ ਸ਼ਿਸ਼ਿਆ ਪਰੰਪਰਾ ਬਣਾਈ, ਉਹਨਾਂ ਦੀ ਗਵਰਨਿੰਗ ਕੌਂਸਲ ਹੈ। ਗੁਰੂ ਸ਼ਿਸ਼ਿਆ ਪਰੰਪਰਾ ਦਾ ਮਕਸਦ ਹੈ ਕਿ ਉਹ ਹਿੰਦੁਸਤਾਨ ਦੇ ਡਿਫਰੈਂਟ ਫੀਲਡ ਦੇ ਵਿੱਚ, ਜੇ ਕੋਈ ਮੰਨ ਲਓ ਪੜ੍ਹਾ ਰਿਹਾ ਅੱਛਾ ਉਹਨੂੰ ਗੁਰੂ ਬਣਾਇਆ, ਕੋਈ ਕਿਸੇ ਚੀਜ਼ 'ਤੇ ਸ਼ੋਧ ਕਰ ਰਿਹਾ ਹੈਗਾ, ਕੋਈ ਸ਼ਲਿਆ ਚਿਕਿਤਸਾ ਕੋਈ ਪਾਈਲਸ ਉੱਪਰ ਕਰ ਰਿਹਾ ਹੈਗਾ, ਕੋਈ ਕਾਇਆ ਚਿਕਿਤਸਾ ਵਿੱਚ ਮਾਹਰ ਹੈਗਾ। ਉਹਨਾਂ ਵਿੱਚੋਂ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ, ਆਪਣੇ ਸਾਰਾ ਵਾਸਤੇ ਪ੍ਰਾਊਡ ਦੀ ਗੱਲ ਹੈ ਕਿ ਮੈਨੂੰ ਵੀ ਕਾਇਆ ਚਿਕਿਤਸਾ ਦੇ ਵਿੱਚ 2 ਸਾਲ ਪਹਿਲਾਂ ਗੁਰੂ ਡੈਜੀਗਨੇਟ ਕੀਤਾ। ਜੀ ਸਰ, ਇਹਦੇ ਵਿੱਚ ਮੈਂ ਤੁਹਾਡੇ ਕਾਫੀ ਸਾਰੇ ਵਾਲੇ ਸਵਾਲ ਕਰਨੇ ਨੇ ਕਿ ਕਿਸ ਤਰ੍ਹਾਂ ਇਹ ਚੁਣਿਆ ਜਾਂਦਾ ਹੈ, ਇਹਦੇ 'ਚ ਕੀ ਰੂਪਰੇਖਾ, ਕੀ ਕੰਸੈਪਟ ਹੈ, ਤੁਹਾਡੇ 'ਤੇ ਜ਼ਿੰਮੇਵਾਰੀਆਂ ਕੀ ਨੇ। ਲੇਕਿਨ ਨਾਲ ਦੀ ਨਾਲ ਅਸੀਂ ਆਪਣੇ ਦਰਸ਼ਕਾਂ ਨੂੰ ਕਿਹਾ ਸੀ ਕਿ ਜੇ ਕੋਈ ਸਵਾਲ ਉਹਨਾਂ ਨੇ ਕਰਨਾ ਆਪਣੀ ਸਿਹਤ ਬਾਰੇ ਜਾਂ ਆਯੁਰਵੇਦ ਬਾਰੇ ਜਾਂ ਕੋਈ ਅਲਾਮਤ ਉਹਨਾਂ ਨੂੰ ਵੀ ਕਿਸੇ ਰਿਸ਼ਤੇਦਾਰ ਨੂੰ ਹੈ ਤਾਂ ਉਹ ਫੋਨ ਕਰ ਸਕਦੇ ਨੇ, ਅਤੇ ਸਾਡੇ ਦਰਸ਼ਕ ਸਾਡੇ ਨਾਲ ਬਣ ਚੁੱਕੇ ਨੇ। ਜੀ, ਸਵਾਗਤ ਹੈ ਜੀ। ਹੈਲੋ, ਹਰੀ ਕੁਮਾਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ 'ਚ। ਔਰ ਜੋ ਸਵਾਲ ਤੁਸੀਂ ਕਰਨਾ ਚਾਹੁੰਦੇ ਹੋ, ਅੱਜ ਜੀ ਨੂੰ ਕਰ ਸਕਦੇ ਹੋ। ਵੱਖਰੀ ਹੈਗੀ ਆ, ਪਰ ਲੋਕ ਯਕੀਨ ਕਰਨ ਨੂੰ ਤਿਆਰ ਨਹੀਂ ਹੈ। ਸਾਡਾ ਬੇਸ ਤਾਂ ਇਹ ਆ, ਸਾਡੀ ਮੁੱਢਲੀ ਜ਼ਿੰਦਗੀ ਲੋੜ ਵੀ ਇਹ ਹੀ ਹੈਗੀ ਆ, ਪਰ ਯਕੀਨ ਕਰਨ ਨੂੰ ਕੋਈ ਤਿਆਰ ਨਹੀਂ ਆ। ਜਾਂ ਅਸ਼ੀਰਵਾਦ ਨਿਰਭਰ ਹੈਗੀ ਆ, ਜਾਂ ਵੱਡੇ ਵੱਡੀਆਂ ਦਵਾਈਆਂ ਨਿਰਭਰ ਹੈਗੀ ਆ, ਜਾਂ ਵੱਡੇ ਵੱਡੇ ਜਿਹੜੇ ਕੈਬਨਿਟ ਆ ਗਏ ਆ ਉਹਨਾਂ ਤੇ ਲੋਕ ਡਿਪੈਂਡ ਕਰਦੇ ਆ। ਜੀ, ਸ਼ੁਕਰੀਆ ਅੰਸ਼ ਜੀ। ਅੱਜ ਦੀ ਦੇਖੋ, ਮੈਂ ਜਿਹੜੀ ਸ਼ਿਵਾ ਜੀ ਤੁਹਾਨੂੰ ਗੱਲ ਦੱਸ ਰਿਹਾ ਸੀ ਇਹ ਉਸ ਨਾਲ ਰਿਲੇਟਡ ਹੈ। ਜਿਹੜੀ ਉਹ ਗੁਰੂ ਸ਼ਿਸ਼ਿਆ ਪਰੰਪਰਾ ਨਾ, ਗਵਰਨਮੈਂਟ ਦੀ ਇਹੀ ਨੀਤੀ ਹੈ ਵੀ ਤਾਂ ਕਿ ਉਹ ਪੁਰਾਣੇ ਵੈਦ ਪੁਰਾਣੀ ਲੋਕ ਸਪਰੈਡ ਹੋਏ ਗੱਲਾਂ ਵੀ ਬਨਫਸ਼ਾ ਕਿਵੇਂ ਲੈਣੀ ਹੈ, ਦਾਲ ਚੀਨੀ ਕਿਵੇਂ ਲੈਣੀ ਹੈ, ਸੌਂਫ ਕਿਵੇਂ ਲੈਣੀ ਹੈ, ਲੋਕਾਂ ਦੇ ਵਿੱਚ ਉਹਦਾ ਪ੍ਰਚਾਰ ਪ੍ਰਸਾਰ। ਜਿਹੜੇ ਸਾਡੇ ਸਟੂਡੈਂਟ ਸ਼ਿਸ਼ਿਆ ਕਿਹਨਾਂ ਨੂੰ ਟੁੱਟਦੇ ਨੇ ਉਹ ਵੀ ਜਿਹੜੇ ਸਟੂਡੈਂਟ ਸਾਡੇ ਆਯੁਰਵੇਦ ਕਾਲਜਾਂ ਦੇ ਵਿੱਚ ਕੰਪਲੀਟ ਗਿਆਨ ਆਯੁਰਵੇਦ ਦਾ ਨਹੀਂ ਲੈ ਸਕੇ, ਉਹ ਇੱਕ ਪ੍ਰੋਪਰ 1 ਸਾਲ ਲਈ 2 ਸਾਲ ਲਈ ਕਿਸੇ ਅੱਛੇ ਗੁਰੂ ਜੀ ਨੂੰ ਡੈਲੀਗੇਟ ਕਰਦੇ ਨੇ, ਉਹਦੇ ਕੋਲ ਸਿੱਖ ਕੇ ਇਹਨਾਂ ਗੱਲਾਂ ਨੂੰ ਪ੍ਰਚਾਰ ਪ੍ਰਸਾਰ ਕਰਨ। ਜਿਹੜੀ ਇਹ ਦੂਸਰੀ ਗੱਲ ਦੱਸ ਰਹੇ ਨੇ ਵੀ ਲੋਕ ਗੋਲੀਆਂ ਜਾਂ ਇੰਜੈਕਸ਼ਨ ਜਾਂ ਸਰਜੀਕਲ ਵਾਸਤੇ ਜਾਂਦੇ ਨੇ, ਐਸੀ ਗੱਲ ਨਹੀਂ ਹੈ। ਅੱਜ ਵੀ ਬਹੁਤ ਸਾਰੀਆਂ ਪ੍ਰੋਬਲਮ ਨੇ, ਜਿਵੇਂ ਬਹੁਤ ਸਾਰੀ ਕਿ ਮੈਂ ਕਹਿੰਦਾ ਕਰੋਨਿਕ ਜਿੰਨੀਆਂ ਵੀ ਪ੍ਰੋਬਲਮ ਨੇਗੀਆਂ ਉਹਨਾਂ ਦਾ ਅਗਰ ਸੰਭਵ ਇਲਾਜ ਹੈ ਨਾ, ਉਹ ਸਾਡੀ ਐਂਸ਼ੀਅੰਟ ਜਿੰਨੀਆਂ ਵੀ ਸਾਇੰਸਿਸ ਨੇ, ਚਾਹੇ ਉਹ ਹੋਮੋਪੈਥੀ ਹੈ ਚਾਹੇ ਉਹ ਆਯੁਰਵੇਦ ਹੈ, ਉਹਦੇ ਵਿੱਚ ਸੰਭਵ ਹੈ। ਬਿਲਕੁਲ, ਐਮਰਜੈਂਸੀ ਵਾਸਤੇ ਸਾਨੂੰ ਨੋ ਡਾਊਟ, ਚਾਹੇ ਕੋਈ ਵੀ ਹੈ ਉਹ ਸਾਨੂੰ ਐਮਰਜੈਂਸੀ ਵਾਸਤੇ, ਕੋਈ ਪੈਥੀ ਕੋਈ ਵੀ ਕੰਪਲੀਟ ਨਹੀਂ ਹੈ ਜੀ, ਹਰੇਕ ਪੈਥੀ ਆਪਣੀ ਕੁਆਲਿਟੀ ਹੈ, ਸਪੈਸ਼ਲਿਟੀ ਹੈ। ਅਗਰ ਸਾਨੂੰ ਕੋਈ ਐਮਰਜੈਂਸੀ ਹੈ ਤੁਹਾਨੂੰ ਸਾਨੂੰ ਐਲੋਪੈਥੀ ਡਾਕਟਰ ਕੋਲ ਹੀ ਜਾਣਾ ਪਏਗਾ, ਲੇਕਿਨ ਐਸੀ ਗੱਲ ਨਹੀਂ ਹੈ ਕਿ ਅੱਜ ਵੀ ਬਹੁਤ ਸਾਰੇ ਐਸੇ ਵੈਦ ਹੈਗੇ ਨੇ। ਮੈਂ ਤਾਂ ਕਹਿੰਦਾ ਅੱਜ ਘਰ ਘਰ ਦੇ ਵਿੱਚ ਵੈਦ, ਅਸੀਂ ਰੋਜ਼ ਕਿਚਨ ਵਿੱਚ ਕੀ ਖਾਂਦੇ ਹਾਂ, ਉਹ ਵੀ ਤਾਂ ਸਾਡਾ ਵੈਦ ਹੈ। ਅਸੀਂ ਅਗਰ ਹਲਦੀ ਲੈ ਰਹੇ ਹਾਂ, ਘਰ ਵਿੱਚ ਕਿਸੇ ਨੂੰ ਕੋਈ ਮੰਨ ਲਓ ਖੂਨ ਜ਼ਿਆਦਾ ਵਹਿਣ ਲੱਗ ਜਾਵੇ ਜਾਂ ਕੋਈ ਚੋਟ ਲੱਗ ਜਾਵੇ, ਕਹਿੰਦੇ ਦੁੱਧ ਦੇ ਵਿੱਚ ਹਲਦੀ ਪੱਕ ਦੇ ਦਿੰਦਾ, ਉਹ ਸਾਡਾ ਆਯੁਰਵੇਦ ਹੈ ਨਾ ਜੀ। ਅਤੇ ਅਸੀਂ ਕਹਿੰਦੇ ਵੀ ਇਹਨੂੰ ਇੰਡਾਈਜੈਸ਼ਨ ਹੋ ਗਿਆ ਜਾਂ ਡੀਹਾਈਡਰੇਸ਼ਨ ਹੋ ਗਿਆ, ਇਹਨੂੰ ਨਿੰਬੂ ਪਾਣੀ ਦੇ ਦਿਓ, ਕੋਕੋਨਟ ਦਾ ਪਾਣੀ ਪਿਲਾ ਦਿਓ, ਜਾਂ ਇਹਨੂੰ ਸਾਡੇ ਨਾਲ ਕਾਲਰ ਬਣ ਗਏ ਜੀ, ਮਾਫੀ ਚਾਹੁੰਦਾ ਜੀ। ਹਾਂ ਹਾਂ ਜੀ, ਪਲੀਜ਼। ਹੈਲੋ ਸਰ, ਹਾਂਜੀ, ਸਵਾਗਤ ਹੈ ਕੁਲਦੀਪ ਜੀ। ਹਾਂਜੀ, ਕੀ ਪੁੱਛਣਾ ਚਾਹੁੰਦੇ ਸਰ? ਹਾਂਜੀ ਸਰ, ਕੁਲਦੀਪ ਜੀ ਪ੍ਰੋਗਰਾਮ 'ਚ ਸਵਾਗਤ ਹੈ। ਜੋ ਸਵਾਲ ਤੁਸੀਂ ਪੁੱਛਣਾ ਚਾਹੁੰਦੇ ਵੈਜ ਜੀ ਨੂੰ ਪੁੱਛ ਸਕਦੇ ਹੋ ਜੀ। ਹਾਂਜੀ ਸਰ ਜੀ,
ਬੇਨਤੀ ਹੈ ਜੀ ਕਿ ਮੇਰੇ ਮਿਸਿਸ ਨੂੰ ਪੈਰਾਲਿਸਿਸ ਹੋ ਗਿਆ ਹਾਂਜੀ ਤੇ ਉਹ ਪੈਰਾਲਿਸਿਸ ਜਿਹੜਾ ਉਹਨੂੰ ਲਗਭਗ 5 ਸਾਲ ਹੋ ਚੱਲੇ ਆ 4.5 ਸਾਲ ਹੋ ਗਏ ਲੈਫਟ ਸਾਈਡਡ ਪੈਰਾਲਿਸਿਸ ਹੈ ਜੀ ਖੱਬੇ ਪਾਸੇ ਦਾ ਜੀ ਹਾਂਜੀ ਜੀ ਉਸ ਪੈਰਾਲਿਸਿਸ ਦੇ ਕਾਰਨ ਉਹ ਜਿਹੜਾ ਇਹਨੇ ਖੱਬੇ ਪਾਸੇ ਦੋਨਾਂ ਦੀ ਨਾ ਬਾਂਹ ਚੱਲਦੀ ਤੇ ਲੱਤ ਵੀ ਨਹੀਂ ਚੱਲਦੀ ਲੈਫਟ ਸਾਈਡਡ ਜੀ ਹਾਂ ਤੇ ਉਹ ਜੀ ਜੀ ਦੱਸੋ ਜੀ ਤੇ ਉਹਦੇ ਚ ਇੱਕ ਤਾਂ ਉਹ ਦਿਮਾਗ ਦੇ ਵਿੱਚ ਜਦੋਂ ਨਾੜੀ ਫਟਦੀ ਹੈ ਨਾ ਜੀ ਉਸ ਕਰਕੇ ਇੱਕ ਤਾਂ ਬੀਡਿੰਗ ਹੋਈ ਪਹਿਲਾਂ ਜੀ ਉਸ ਤੋਂ ਬਾਅਦ ਫਿਰ ਉਹਨਾਂ ਦਾ ਉੱਥੇ ਹੀ ਫਿਰ ਮਹੀਨੇ ਬਾਅਦ ਫਿਰ ਦੁਬਾਰਾ ਕੁਲਦੀਪ ਜੀ ਇੱਕ ਬੇਨਤੀ ਹੈ ਤੁਸੀਂ ਆਪਣੇ ਟੀਵੀ ਸੈੱਟ ਦੀ ਆਵਾਜ਼ ਬੰਦ ਕਰ ਦਿਓ ਮੈਂ ਤੁਹਾਡੀ ਆਵਾਜ਼ ਸਾਡੇ ਤੱਕ ਫਿਰ ਉਧਰੋਂ ਹਾਂਜੀ ਹਾਂਜੀ ਆਵਾਜ਼ ਆ ਰਹੀ ਸਾਨੂੰ ਤੁਹਾਡੀ ਜੀ ਹਾਂਜੀ ਜੀ ਤੇ ਉਹ ਨਾ ਉਧਰੋਂ ਜਦੋਂ ਇੱਕ ਵਾਰੀ ਤਾਂ ਉਹਨਾਂ ਦਾ ਬ੍ਰੇਨ ਦਾ ਜਿਹੜਾ ਨਾੜੀ ਫੱਟੀ ਉਸ ਤੋਂ ਬਾਅਦ ਉਸੇ ਜਗ੍ਹਾ ਤੇ ਖੂਨ ਪਹੁੰਚਿਆ ਵੀ ਨਹੀਂ 15-20 ਦਿਨ ਬਾਅਦ ਐਸਾ ਹੋਇਆ ਕਿ ਪਹਿਲੀ ਵਾਰੀ ਤਾਂ ਉਹ ਬਲੱਡ ਗਹਿਰਾ ਪਹੁੰਚਿਆ ਵੀ ਨਾੜੀ ਫੱਟ ਕੇ ਹੈਗਰੇਜ ਹੋਈ ਹੈ ਦੂਜੀ ਵਾਰੀ ਫਿਰ ਉਹ ਜਿਹੜਾ ਉੱਥੇ ਖੂਨ ਪਹੁੰਚਿਆ ਨਹੀਂ ਉਹ ਡਬਲ ਇਫੈਕਟ ਕਰਕੇ ਉਹ ਕਹਿੰਦੇ ਬ੍ਰੇਨ ਦੇ ਸੈੱਲ ਡੈਥ ਹੋ ਗਏ ਨੇ ਤੇ ਸਪਾਸਟਿਕ ਪੈਰਾਲਿਸਿਸ ਕਹਿੰਦੇ ਨੇ ਉਹਨੂੰ ਸਪਾਸਟਿਸਿਟੀ ਦੇ ਕਾਰਨ ਉਹ ਉਹਨਾਂ ਦੀ ਘੜੀਆਂ ਨਾਲ ਲੱਤਾਂ ਬਾਹਾਂ ਆਕੜ ਜਾਂਦੀਆਂ ਨੇ ਤੇ ਉਹ ਚੱਲ ਨਹੀਂ ਸਕਦੇ ਉਹਦੇ ਨਾਲ ਇਹ ਉਹਨਾਂ ਦੀ ਸਮੱਸਿਆ ਹੈ ਕਿ ਉਹ ਬਾਂਹ ਵੀ ਤੇ ਲੱਤ ਵੀ ਖੱਬੀ ਬਾਂਹ ਤੇ ਖੱਬੀ ਲੱਤ हाँ कुलदीप जी मैं थोनू दसना चाहना आयुर्वेद अनुसार यह नाड़ी नर्वस सिस्टम की प्रॉब्लम है जिन्हें के नाल अपना जड़ा है वो मेन जड़ा है तुहाडे नाड़ी तंत्र नू आपदे विच ग्रस्त कर लेगा ये वायु दे नाल प्रॉब्लम पहला तो इस नू समझना बहुत जरूरी है भी इहदा कारण जरूर लभो उन्हां नू पैरालिसिस होण तों पहला ब्लड प्रैशर हाई जरूर रहिंदा होएगा ਜਾਂ ਉਹਨਾਂ ਨੂੰ ਅਚਾਨਕ ਬਲੱਡ ਪ੍ਰੈਸ਼ਰ ਹਾਈ ਹੋਇਆ ਹੋਏਗਾ ਲੇਕਿਨ ਜਿਹੜੀ ਪ੍ਰੈਜੈਂਟ ਪੀਸ਼ ਤੁਸੀਂ ਦੱਸ ਰਹੇ ਹੋਗੇ ਇਹਦੇ ਵਿੱਚ ਤੁਸੀਂ ਕੋਈ ਵੀ ਹੋਰ ਤੁਹਾਨੂੰ ਪ੍ਰਿਕੋਸ਼ਨ ਲੈਣ ਦੀ ਲੋੜ ਨਹੀਂ ਹੈ ਤੁਸੀਂ ਕਿਸੇ ਅੱਛੇ ਵੈਦ ਨੂੰ ਦਿਖਾ ਕੇ ਸਾਡੀ ਪੰਚਕਰਮਾ ਥੈਰੇਪੀ ਹੈ ਉਹ ਉਹਦੀ ਐਡਵਾਈਸ ਲਓ ਔਰ ਜਿੰਨਾ ਡੈਮੇਜ ਹੋਣਾ ਸੀ ਉਹ ਹੋ ਚੁੱਕਿਆ ਅੱਗੇ ਡੈਮੇਜ ਹੋਰ ਨਾ ਹੋਵੇ ਬਲੀਡਿੰਗ ਨਾ ਹੋਵੇ ਨਰਵਸ ਜਿਹੜੀਆਂ ਹੋਰ ਨਾ ਫਟਣ ਉਹਦੇ ਵਾਸਤੇ ਜੋ ਕਾਰਨ ਹੈ ਨਾ ਉਸ ਕਾਰਨ ਨੂੰ ਜ਼ਰੂਰ ਦੂਰ ਕਰੋ ਬਾਕੀ ਆਪਦੇ ਕਿਉਂਕਿ ਲੰਬੀ ਪ੍ਰੋਬਲਮ ਹੈ ਔਰ ਕਾਫੀ ਕਰੋਨਿਕ ਪ੍ਰੋਬਲਮ ਹੈ ਜੇ ਤੁਸੀਂ ਆਪਦੇ ਕਿਸੇ ਅੱਛੇ ਨੇੜੇ ਵੈਦ ਨੇਗੇ ਉਹਨਾਂ ਨੂੰ ਜ਼ਰੂਰ ਦਿਖਾਓ ਜੀ ਕਾਫੀ ਸਮਾਂ ਲੱਗ ਜਾਏਗਾ ਥੋੜ੍ਹਾ ਜਿਹਾ ਹਾਂਜੀ ਇਸ ਕਾਫੀ ਟਾਈਮ ਲੱਗੇਗਾ ਜੀ ਔਰ ਨਾਲੇ ਦੂਸਰਾ ਇਹ ਹੈ ਕਿ ਜਿੰਨਾ ਜੋ ਉਸ ਵੇਲੇ ਡੈਮੇਜ ਹੋਣਾ ਸੀ ਉਹ ਹੋ ਗਿਆ ਹੋ ਚੁੱਕਿਆ ਅੱਗੇ ਹੋਰ ਡੈਮੇਜ ਨਾ ਹੋਵੇ ਅੱਗੇ ਹੋਰ ਜਿਹੜੇ ਆਉਂਦੇ ਨੇ ਉਹ ਪੈਰਲਾਈਜ਼ ਨਾ ਹੋਣ ਉਹਦਾ ਕਾਰਨ ਲੱਭ ਕੇ ਕਾਰਨ ਜਿਹੜਾ ਹੈ 100% ਜਿਹੜਾ ਹੈ ਉਹ ਬਲੱਡ ਪ੍ਰੈਸ਼ਰ ਦਾ ਹਾਈ ਹੋਣਾ ਜਾਂ ਕੋਈ ਮਾਨਸਿਕ ਤਣਾਅ ਹੋਣਾ ਉਸ ਨੂੰ ਠੀਕ ਕਰਨਾ ਉਸ ਨੂੰ ਬੈਲੈਂਸ ਰੱਖਣਾ ਬਹੁਤ ਜ਼ਰੂਰੀ ਹੈ ਜੀ ਜਿਵੇਂ ਜੀ ਤੁਸੀਂ ਦੱਸ ਰਹੇ ਸੀਗੇ ਕਿ ਅਸੀਂ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਛੋਟੀ ਛੋਟੀ ਚੀਜ਼ਾਂ ਸਾਡੇ ਆਲੇ ਦੁਆਲੇ ਹੁੰਦੀਆਂ ਸਾਡੇ ਰਸੋਈ ਘਰ ਦੇ ਵਿੱਚ ਹੁੰਦੀਆਂ ਜਾਂ ਅਸੀਂ ਆਮ ਤੌਰ 'ਤੇ ਦੇਖਦੇ ਹਾਂ ਕਿ ਬਾਗ ਬਗੀਚਿਆਂ ਦੇ ਵਿੱਚ ਹੁੰਦੀਆਂ ਜੇ ਉਹਨਾਂ ਦੀ ਤਰੀਕੇ ਨਾਲ ਵਰਤੋਂ ਕੀਤੀ ਜਾਵੇ ਤਾਂ ਦਵਾਈ ਦਾ ਕੰਮ ਕਰਦੀਆਂ ਸਾਨੂੰ ਕਾਫੀ ਸਾਰੀਆਂ ਬਿਮਾਰੀਆਂ ਤੋਂ ਬਚਾਉਂਦੀਆਂ ਨੇ ਜੀ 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 ਦੇਖੋ ਜਿਵੇਂ ਮੈਂ ਸੁਣਦਾ ਅੱਜ ਕੱਲ੍ਹ ਗਰਮੀ ਹੈ ਜੀ ਇਹਨੂੰ ਅਸੀਂ ਗ੍ਰੀਸ਼ਮ ਰਿਤੂ ਕਹਿੰਦੇ ਹਾਂ 6 ਰਿਤੂਆਂ ਆਉਂਦੀਆਂ ਨੇ ਜੀ ਰਿਤੂਆਂ ਦੇ ਮੁਤਾਬਕ ਆਹਾਰ ਔਰ ਵਿਹਾਰ ਕਰਨਾ ਬਹੁਤ ਸਾਰੀਆਂ ਪ੍ਰੋਬਲਮ ਆਪਣੇ ਆਪ ਸਾਡੇ ਨੇੜੇ ਨਹੀਂ ਆਉਂਦੀਆਂ ਅੱਜ ਕੱਲ੍ਹ ਮੈਂ ਐਗਜ਼ਾਮਪਲ ਦਿੰਦਾ ਅੱਜ ਕੱਲ੍ਹ ਗ੍ਰੀਸ਼ਮ ਰਿਤੂ ਹੈ ਸਾਡੇ ਜੋ ਟੈਂਪਰੇਚਰ ਵੱਧ ਰਿਹਾ ਹੈ ਸੂਰਿਆ ਦੇਵਤਾ ਦੀ ਜੋ ਤਪਸ਼ ਵੱਧ ਰਹੀ ਹੈ ਤਾਂ ਉਹਦੇ ਨਾਲ ਸਾਨੂੰ ਡੀਹਾਈਡਰੇਸ਼ਨ ਹੋਣੀ ਚਾਹੀਦੀ ਹੈ ਸਮੱਸਿਆ ਸਭ ਤੋਂ ਜ਼ਿਆਦਾ ਸਾਡੇ ਸਕਿਨ ਦੇ ਉੱਪਰ ਰੈਸ਼ਿਜ਼ ਆਉਂਦੇ ਨੇ ਤਾਂ ਅਸੀਂ ਕੀ ਕਰੀਏ ਅਸੀਂ ਗਰਮ ਚੀਜ਼ਾਂ ਨਾ ਖਾਈਏ ਜਿਵੇਂ ਕਿ ਡਰਾਈ ਫਰੂਟਸ ਨੇਗੇ ਬਾਰ ਬਾਰ ਗਰਮ ਕਰਿਆ ਹੋਇਆ ਖਾਣਾ ਹੈਗਾ ਜਾਂ ਇਸ ਤਰ੍ਹਾਂ ਜਿਹਨੂੰ ਸਟਿਮੂਲੈਂਟ ਅਸੀਂ ਕਹਿ ਦਿੰਦੇ ਹੈਗੇ ਇਸ ਤਰ੍ਹਾਂ ਦਾ ਭੋਜਨ ਬੇਟਾਈਮ ਖਾਣਾ ਖਾਣਾ ਵੀ ਸਾਡੀ ਜਿਹੜੀ ਸਿਕਰੀਸ਼ਨ ਹੈ ਸਾਡੀ ਜਿਹੜੀ ਅਗਨੀ ਹੈ ਉਸ ਨੂੰ ਪ੍ਰਦੀਪਤ ਕਰਦਾ ਹੈਗਾ ਬੇਟਾਈਮ ਖਾਣਾ ਖਾਣਾ ਅਤੇ ਅਸੀਂ ਅੱਜ ਕੱਲ੍ਹ ਜਿਵੇਂ ਜਿੰਨੀਆਂ ਵੀ ਰਸ ਵਾਲੀਆਂ ਵੈਜੀਟੇਬਲਸ ਨੇਗੀਆਂ ਘੀਆ ਹੈ ਕਾਲੀ ਤੋਰੀ ਹੈ ਟੀਂਡੇ ਨੇਗੇ ਤਰ੍ਹਾਂ ਨੇਗੀਆਂ ਇਹਨਾਂ ਚੀਜ਼ਾਂ ਦਾ ਜ਼ਿਆਦਾ ਵਰਤੋਂ ਕਰੀਏ ਇਹਨਾਂ ਨੂੰ ਵੀ ਜ਼ਿਆਦਾ ਵਾਰ ਵਾਰ ਪਕਾਈਏ ਨਾ ਇੱਕ ਵਾਰ ਪਕਾ ਕੇ ਔਰ ਇੱਕ ਵਾਰ ਇਹਨਾਂ ਨੂੰ ਜਦ ਪਹਿਲਾਂ ਬੋਇਲ ਕਰ ਲਿਆ ਪਕਾ ਕੇ ਉਹਨਾਂ ਨੂੰ ਅਸੀਂ ਵਰਤ ਤਾਂ ਕਿ ਸਾਡੀ ਬੋਡੀ ਦਾ ਜਿਹੜਾ ਇੱਕ ਬੈਲੈਂਸ ਹੈ ਨਾ ਧਾਤੂਆਂ ਦਾ ਸਾਡੀਆਂ ਦੇਖੋ ਜਿੰਨੀਆਂ ਵੀ ਸਾਡੀਆਂ 7 ਧਾਤੂਆਂ ਨੇ ਅਗਰ ਇਹਨਾਂ ਦਾ ਠੀਕ ਪੋਸ਼ਣ ਹੁੰਦਾ ਰਹੇ ਤਾਂ ਬੰਦਾ ਸਵਸਥ ਹੈਗਾ ਠੀਕ ਪੋਸ਼ਣ ਕਿਵੇਂ ਹੋਏਗਾ ਉਹਦੇ ਬਹੁਤ ਸਾਰੇ ਫੈਕਟਰ ਦੇ ਨਾਲ ਨਾਲ ਇੱਕ ਇਹ ਵੀ ਫੈਕਟਰ ਹੈ ਕਿ ਅਸੀਂ ਰਿਤੂਆਂ ਦੇ ਮੁਤਾਬਕ ਜਿਹਨੂੰ ਮੌਸਮ ਕਹਿ ਦਿੰਦੇ ਹਾਂ ਮੌਸਮ ਦੇ ਮੁਤਾਬਕ ਆਪਦਾ ਆਹਾਰ ਲਈਏ ਅਗਰ ਅਸੀਂ ਉਹਨੂੰ ਥੋੜ੍ਹਾ ਜਿਹਾ ਵੀ ਚੇਂਜਸ ਲਿਆ ਕੇ ਘਰ ਦੇ ਵਿੱਚ ਸਾਨੂੰ ਪਤਾ ਹੁੰਦਾ ਹੈਗਾ ਜਿਵੇਂ ਅੱਜ ਕੱਲ੍ਹ ਲੱਸੀ ਜ਼ਿਆਦਾ ਪੀ ਸਕਦੇ ਆਪਾਂ ਲੇਕਿਨ ਦਹੀਂ ਨਾ ਖਾਈਏ ਦਹੀਂ ਦੀ ਵੀ ਤਸੀਰ ਉਹ ਗਰਮ ਹੁੰਦੀ ਹੈ ਪਾਣੀ ਜ਼ਿਆਦਾ ਪੀਏ ਕੋਕੋਨਟ ਸਰ ਹਾਂ ਦੇਖੋ ਇਹ ਬੜੀ ਮੈਂ ਪਹਿਲਾਂ ਵੀ ਦੱਸਿਆ ਸੀਗਾ ਜਿਹੜਾ ਦਹੀਂ ਹੈ ਨਾ ਇਹ ਐਸਿਡਿਕ ਕਰਦਾ ਖਾਸ ਤੌਰ 'ਤੇ ਰਾਤ ਨੂੰ ਤਾਂ ਬਿਲਕੁਲ ਨਹੀਂ ਖਾਣਾ ਚਾਹੀਦਾ
जे तुसी घर दा दिमाग है अच्छा दही बनाया हैगा तां तुसी अच्छे दुध दा दही बनाया ओ तुसी सवेरे खा सकदे हो लेकिन जे तुसी दही दी ज्यादा वरतों करदे आ मैं एक बहुत लोगां नूं देखदा कि जे उहनां को गर्मी दे मुताबिक कोई प्रॉब्लम हो गई है वो दही ज्यादा पीना शुरू करते हैं क्योंकि आमतौर पर दिमाग चाहता है कि दही ठंडा होता है बिल्कुल नहीं लस्सी जी है तसीर तकर रूप धारण कर लेता है तसीर चेंज हो जाती है लेकिन जो इट्स दही है यदि तसीर जी गर्म होती है अच्छा वैसे काफ़ी सारी चीज़ों का कॉम्बीनेशन चाहे असं रितुआ के हिसाब से खाना चाहिए सानू एक तो यह भी है अच्कल जिस तरह बेमौसमी सब्जियां जड़ियाँ कि आम तौर पर कोल्ड स्टोर से रखी होंगे असं जाने किसी फंक्शन विह शादी समागम उत्तर सूँ खाने मिलते हैं तो असं वे मजे लैके खाने वो भी शायद नहीं खानी चाहिए रितुआ के हिसाब ने देखो बड़ी अच्छा थोड़ा सवाल है छे रस ने जी मदर अमल लवन कटु तिक्त विषय जी सू रसा का हमेशा ध्यान रखो मैं चाहना कि इस विषय का सवाल जो जवाब देने लगे काफी विस्तार नाल मिलना मुझे लगता मिलेगा पर रोकना पै रहा जी एक कॉलर आ गया हेलो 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 हाँ जी दर्शन सिंह जी स्वागत है प्रोग्राम हाँ जी हाँ सत श्रीकाल की पूछना चाहते हैं जी जी मतलब जी मेरा बंदे दी भी इस नु अपनी शरीर तक किने लिया जान कहंदे जे एक पहले ही मतलब बंदे दे ढोने आंदे ने ए की कारण है इहदा की मतलब है इहदे च बैठक दे विच किसने दर्शन सिंह जी सवाल दोहराइयो अपना हाँ जी सवाल दोहराइयो ये तो यही गल जी भी जेड़ा ये जिन्होंने ढोने आंदे ने बिना मसल पहले देखो दोनों चीजा साडी बॉडी दी इम्यूनिटी नाल जुड़ियां होईयां ने साडा अजकल जिहड़ा खान पीन इस तरह हो गया है कि डे बाई डे बंदे की जी इम्यूनिटी है रोग प्रतिरोग शक्ति है वह घटती जा रही है मैं अक्सर कह रहा हूं कि अब जी युवा अवस्था है वह पीरियड घट गया है बंदा बचपन तो सीधा बुढ़ापे प्रवेश कर रहा है जोड़ा पहला युवा अवस्था से ना वो 12-15 साल तो लैके 40 साल तक युवा अवस्था कहती बिल्कुल लेकिन अज वो युवा अवस्था नहीं रही जो दर्शन सिंह जी कह रहे हैं इहदा कारण यही है साडा खाण पीण दा सिस्टम जिहड़ी साडी इम्यूनिटी डे बाई डे बॉडी की घट रही है ताही अज बच्चों के बाल जल्दी सफेद होंदे जा रहे हैं असी किन्ने कहा साडे बच्चे किन्ना देसी घी खा के खुश ने किन्ना को दुध लैके खुश ने वह अज ज़्यादा जंक फूड वल जा रहे हैं जिहड़ा कि साडी बॉडी नूं डाइजेस्ट करना भी औखा है सब तो एक हिसाब का जहर ही है तो नहीं आप चलो जो आप ना भी कही इनडायरैक्टली इनडायरैक्टली जहर है जे उसनूं भी ठीक मात्रा कदे कदे खाना जां कदे कदे उसनूं इंजॉय करना वो एक इंजॉयमेंट भी है लेकिन मात्रा तो ज्यादा खाना वो जहर है पकाने देखो जी इन्हें दोनों गल्लां कही ने उहदा कारण यही है अज साडे छोटे बच्चों के भी अखां दे विच जिहड़े ने स्पेक्स लग रही ने जां बाल सफेद हो रहे हैं वो साडा आहार साडा लिविंग स्टाइल है ना मैं तुहानूं पहलां दस्सिया सी उहदे नाल रिलेटेड है भी असी रसा के हिसाब ना तो खाना खाते नहीं हाँ असी ब्याह शादी से जाके की करते हैं साडा ये मतलब हरेक चीज़ विचों असी टेस्ट करिए और उही साडी एक तरह का एनवायरमेंट बन चुका है शादियों के भी उही शादी ज़्यादा अच्छी मनी जाती है जिसे कोई तरह तरह के पनी 36 तरह के कह लो जाने 72 तरह के भोग उत्तर लगे हुए हैं और साडा भी यही होंगे भी हरेक चीज़ का सब असं यही नहीं सोचते भी ये साढ़े अंदर स्टमक के अंदर जाना है साढ़े ऑर्गन बेचारे जो इन्ना अच्छा काम करते हैं 24 घंटे उन्होंने किमें डिजस्ट करना है जी असं उस वे थोड़ा ध्यान दे रही थोड़ा ध्यान दे रही है भी इन्हों का आपसी कंबीनेशन ठीक है बिल्कुल कि इस आहार का आपसी प्रकृति मिलती है तो सू आराम डाइजस्ट भी हो जाएगा जो आपस की प्रकृति मिलती है बारे एक उदाहरण जरूर दो साढ़े दोस्तों ताकि पता लगे जिमें भले मैं दस दूँ जिमें मान लो असी दुध पी लेगा जी उस तो असं मच्छी खाने लग जाए नॉन वेज खाने लग जाए मिल्क का नॉन वेज का कोई कंबीनेशन नहीं है राइट हूँ आम तौर पर असी ब्याह शादी की करते हैं मिष्ठा डेजर्ट जिन्होंने कह रहे हैं वो आप खाना खाने तो बाद लेने लेकिन जो आयुर्वेद कहता है जो आयुर्वेद के बेसिक्स कहते हैं कि जिन्हें भी सी मिष्ठान ने यह सू खाना खाने तो पहला लेने चाहिए ने उधर साड़ी जी अग्नि प्रदीप होंगी है जिम्मे आप सूप लें पहले अगर अभी मिष्ठान पहला लवेंगे तो सू जी भुख भी अच्छी लगेगी और जो ठंडा है वो साढ़े उस खाने डाइजेशन के कोई प्रॉब्लम नहीं आएगी उस तो सू जो खाना लेना चाहिए है ठीक है चल है जे असी मैं थोड़ा उ दस रहा थोड़ा जहा भी सोच के असी आहार और विहार को ठीक कर लीए
साढ़े बहुत सारिया प्रॉब्लम जिहड़ियां नेगियां वह दूर हो जाणगियां। जिहड़ी अज दी जनरेशन है जिहड़े दर्शन सिंह जी कह रहे हैं ना जल्दी बाल सफेद होंगे ना ज़्यादा अखा दे उपर कोई अफैक्ट पएगा। इन्हां नूं मैं एक टोटका जरूर दसना चाहुंदा भी यह अखा जिहदे जे रोशनी थोड़ी जी घट हो रही है गुलाब जल दे चिट्टे जरूर भरिया करो दोनों टाइम ताकि जो पोल्यूशन नाल अखा दे विच जो भी चीज़ जमदी है वह साफ हो जाए। प्लस खीरा कट के तो सवेरे 10 मिनट और शाम को खीरे को कट के अखा के उपर रख के उस तों अखा गुलाब जल नाल धोलिया करो उस नाल काफ़ी ज़्यादा उनकी अखा की रोशनी में फर्क पएगा। अच्छा जी जी और जी इन्होंने बालों वास्ते भी कहा है वो मैं कहाँगा भी जे जनरल लोगों वास्ते इन्होंने बाल क्यों सफेद जल्दी हो रहे मैंने नहीं पता ध्यान देन जी कॉन्स्टिपेशन है कब जाएगी सा एलीमेंट्री सिस्टम अगर शुद्ध होता रहेगा साढ़े स्रोत अवरोध नहीं होएगा साढ़िया सात दिन सत धातु रस रक्त मास मेद अस्थि मज्जा शुकर अगर उनका ठीक पोषण होता रहेगा तो वो ये जीडिया प्रॉब्लम है वो एक स्वस्थ बंद नहीं आती। ਗੁਰਮ ਗੱਲਾਂ ਅਤੇ ਗੀਤ ਦੇ ਵਿੱਚ ਅੱਜ ਦਾ ਸਾਡਾ ਵਿਸ਼ਾ ਚੱਲ ਰਿਹਾ ਜੀ ਆਯੁਰਵੇਦ ਮਨੁੱਖਤਾ ਲਈ ਵਰਦਾਨ ਔਰ ਇਸ ਵਿਸ਼ੇ ਲਈ ਗੱਲਬਾਤ ਕਰਨ ਲਈ ਸਾਡੇ ਨਾਲ ਉਚੇਚੇ ਤੌਰ 'ਤੇ ਮੌਜੂਦ ਨੇ ਵੈਦ ਜਗਜੀਤ ਸਿੰਘ ਜੀ। ਜਗਜੀਤ ਜੀ ਗੱਲਬਾਤ ਵੈਸੇ ਸਵਾਲ ਮੇਰੇ ਕੋਲ ਵੀ ਬਹੁਤ ਸੀਗੇ ਕਾਫੀ ਗੱਲਾਂ ਚੱਲੀਆਂ ਲੇਕਿਨ ਕਾਲਰ ਸਾਡੇ ਨਾਲ ਕਾਫੀ ਦੇਰ ਤੋਂ ਜੁੜੇ ਨੇ ਇੰਤਜ਼ਾਰ ਕਰ ਰਹੇ ਨੇ ਸਵਾਗਤ ਕਰਦੇ ਜੀ ਹੈਲੋ ਔਰ ਇਹ ਬ੍ਰੇਨ ਟਿਊਮਰ ਜਿਹੜਾ ਇਹਨੂੰ ਡਾਕਟਰੀ ਭਾਸ਼ਾ ਦੇ ਵਿੱਚੋਂ ਦੱਸਦੇ ਕਿ ਬਿਨਾਈਨ ਬ੍ਰੇਨ ਟਿਊਮਰ ਹੈ ਜਿਹਦੇ ਵਿੱਚ ਇਹ ਬਹੁਤ ਤੇਜ਼ ਸਿਰ ਦਰਦ ਔਰ ਉਹਨਾਂ ਨੂੰ ਉਲਟੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਸਾਈਜ਼ ਜਿਹਦਾ ਬ੍ਰੇਨ ਟਿਊਮਰ ਦਾ ਹੈ ਜੀ ਲਗਭਗ 2.4 ਦੇ ਕਰੀਬ ਔਰ ਮੈਂ ਡੀ ਐਮ ਸੀ TJI ਸਭ ਜਗ੍ਹਾ ਦਿਖਾ ਚੁੱਕਾ ਔਰ ਮੈਨੂੰ ਕਈ ਉੱਥੋਂ ਆਂਸਰ ਮਿਲਦੇ ਆ ਕਿ ਤੁਹਾਨੂੰ ਆਪਰੇਸ਼ਨ ਕਰਵਾਉਣਾ ਪਏਗਾ ਬਟ ਆਪਰੇਸ਼ਨ ਲਈ ਮੈਂ ਤਿਆਰ ਨਹੀਂ ਹੈ ਕਿਉਂਕਿ ਆਪਰੇਸ਼ਨ ਦਿੱਤੀ ਹੈ ਕੀ ਆਯੁਰਵੈਦ ਦੇ ਵਿੱਚ ਇਹਦਾ ਕੋਈ ਸਫਲ ਇਲਾਜ ਹੈ ਇਹ ਜੋ ਦਿਮਾਗੀ ਕੰਧ ਜਾਂ ਬ੍ਰੇਨ ਟਿਊਮਰ ਬਣੀ ਹੈ ਇਹ ਦੂਰ ਕੀਤਾ ਜਾ ਸਕਦਾ ਹੈ। ਧੰਨਵਾਦ ਮਿਹਰਬਾਨੀ ਸ਼ੁਕਰੀਆ। ਦੇਖੋ ਸੂਬੇਦਾਰ ਸਿੰਘ ਜੀ ਹਰੇਕ ਚੀਜ਼ ਦੀ ਇੱਕ ਸਟੇਜ ਹੈ ਜਿਵੇਂ ਤੁਸੀਂ ਦੱਸਿਆ ਤੁਸੀਂ ਬਹੁਤ ਅੱਛੇ ਢੰਗ ਨਾਲ ਐਕਸਪਲੇਨ ਕਰਿਆਗਾ ਵੀ ਕਿੰਨੇ ਸਾਈਜ਼ ਹੈਗਾ ਕਿੰਨੇ ਕਿ ਬ੍ਰੇਨ ਇਹ ਡਿਪੈਂਡ ਕਰਦਾ ਬ੍ਰੇਨ ਦੇ ਵਿੱਚ ਕਿਹੜੀ ਜਗ੍ਹਾ 'ਤੇ ਪਿਆ ਹੈਗਾ ਇਹ ਜਿਹੜਾ ਬਨਾਈਨ ਟਿਊਮਰ ਹੈਗਾ ਇਹ ਬ੍ਰੇਨ 'ਚ ਕਿਸ ਜਗ੍ਹਾ 'ਤੇ ਪਿਆ ਹੈਗਾ ਇਹ ਉਸ ਚੀਜ਼ 'ਤੇ ਬੜਾ ਡਿਪੈਂਡ ਕਰਦਾ। ਲੇਕਿਨ ਡਾਕਟਰ ਜੇ ਤੁਹਾਨੂੰ ਵਾਰ ਵਾਰ ਆਪਰੇਸ਼ਨ ਲਈ ਕਹਿ ਰਹੇ ਨੇ ਤਾਂ ਮੈਂ ਜੋ ਅਸੈਸ ਕਰ ਰਿਹਾ ਉਹ ਆਪਰੇਸ਼ਨ ਦੇ ਕਾਬਲ ਹੀ ਹੋਣਗੇ ਤੁਹਾਡੇ ਮੈਡਮ ਇਸ ਵੇਲੇ। ਲੇਕਿਨ ਤੁਸੀਂ ਮੈਂ ਇਹ ਐਡਵਾਈਸ ਨੂੰ ਜ਼ਰੂਰ ਕਰਾਂਗਾ ਵੀ ਜਿੰਨੀ ਦੇਰ ਤੱਕ ਉਹਨਾਂ ਦਾ ਉਹ ਰਜਿਸਟ ਕਰ ਰਹੇ ਨੇ ਜਾਂ ਉਹਦਾ ਸਾਈਜ਼ ਨਹੀਂ ਵੱਧ ਰਿਹਾ ਜਾਂ ਉਹਦਾ ਕੋਈ ਅੱਗੇ ਹੋਰ ਕੋਈ ਪ੍ਰੋਬਲਮ ਜਾਂ ਇਸ ਤਰ੍ਹਾਂ ਦੇ ਕਿਸੇ ਔਰਗਨ ਨੂੰ ਟੱਚ ਨਹੀਂ ਕਰ ਰਿਹਾ ਜਾਂ ਕਿਉਂਕਿ ਸਾਡਾ ਸਾਰਾ ਜਿਹੜਾ ਸਿਸਟਮ ਹੈ ਬਾਡੀ ਦਾ ਉਹਦਾ ਜੰਕਸ਼ਨ ਜਿਹੜਾ ਹੈ ਨਾ ਉਹ ਸਾਡਾ ਬ੍ਰੇਨ ਹੈਗਾ। ਜੇ ਮੰਨ ਲਓ ਕੋਈ ਇਸ ਤਰ੍ਹਾਂ ਦੇ ਨਰਵਸ ਨੂੰ ਜਾਂ ਇਸ ਤਰ੍ਹਾਂ ਦੇ ਔਰਗਨ ਨੂੰ ਟਿਊਮਰ ਨਹੀਂ ਟੱਚ ਕਰ ਰਿਹਾ ਉਹਦਾ ਸਾਈਜ਼ ਨਹੀਂ ਵੱਧ ਰਿਹਾ ਤਾਂ ਜਿਹੜੀਆਂ ਇਹ ਉਲਟੀਆਂ ਨੇਗੀਆਂ ਜਾਂ ਸਿਰ ਦਰਦ ਹੈਗਾ ਇਹ ਆਯੁਰਵੇਦ ਦੇ ਸਿੰਪਲ ਕੋਈ ਨਾ ਕੋਈ ਹਰਬਸ ਲੈ ਕੇ ਤੁਸੀਂ ਠੀਕ ਕਰ ਸਕਦੇ ਹੋ। ਉਹਨਾਂ ਨੂੰ ਆਪਣੇ ਘਰ ਅੰਮ੍ਰਿਤਧਾਰਾ ਰੱਖੋ ਪੁਦੀਨੇ ਦਾ ਰਸ ਰੱਖੋ ਐਲੋਵੀਰਾ ਰੱਖੋ ਇਹ ਚੀਜ਼ਾਂ ਦੇ ਜੂਸ ਇਹ ਚੀਜ਼ਾਂ ਜਿਹੜੀਆਂ ਨੇਗੀਆਂ ਉਹਨਾਂ ਦੇ ਡਾਇਜੈਸ਼ਨ ਕਿਉਂਕਿ ਜਦੋਂ ਸਿਰ ਦਰਦ ਹੁੰਦਾ ਨਾ ਇਹ ਉਹ ਹੁੰਦਾ ਜਦੋਂ ਸਾਡਾ ਐਸਿਡ ਜ਼ਿਆਦਾ ਵੱਧ ਜਾਂਦਾ ਹੈਗਾ ਤਾਂ ਇਸ ਅਵਸਥਾ ਦੇ ਵਿੱਚ ਉਹਨਾਂ ਦਾ ਸਿਰ ਦਰਦ ਜ਼ਿਆਦਾ ਹੁੰਦਾ ਹੈਗਾ। ਤੁਸੀਂ ਇਸ ਤਰ੍ਹਾਂ ਦੀ ਆਯੁਰਵੇਦ ਦੀ ਸਪਲੀਮੈਂਟ ਆਪਣੇ ਕੋਲ ਰੱਖੋ ਲੇਕਿਨ ਜੇ ਮੰਨ ਲਓ ਉਹਦਾ ਟਿਊਮਰ ਦਾ ਸਾਈਜ਼ ਵੱਧ ਰਿਹਾ ਔਰ ਉਹ ਕਿਸੇ ਇਸ ਤਰ੍ਹਾਂ ਦੇ ਸੈਂਸਿਟਿਵ ਔਰਗਨ ਨੂੰ ਟੱਚ ਕਰ ਰਿਹਾ ਤਾਂ ਤੁਸੀਂ ਡਾਕਟਰ ਦੀ ਸਲਾਹ ਦੇ ਮੁਤਾਬਕ ਹੀ ਕੰਮ ਕਰੋ ਜ਼ਿਆਦਾ ਉਹਨੂੰ ਡਿਲੇ ਨਾ ਕਰੇ ਜੀ। ਵੈਦੀ ਜੀ ਦੁਬਾਰਾ ਆਪਣੀ ਜਿਹੜੀ ਗੱਲਬਾਤ ਆ ਰਹੇ ਹੈ ਕਿ ਜਿਹੜਾ ਤੁਸੀਂ ਦੱਸ ਰਹੇ ਆਯੁਰਵੇਦ ਦੇ ਵਿੱਚ ਕਈ ਅੰਗ ਔਰ ਇਹਦੇ ਅੰਗਾਂ ਦੇ ਵਿੱਚ ਨਿਰੋਗੀ ਕਾਇਆ ਔਰ ਜਿਹੜਾ ਸਾਡੀ ਤਣਾਅ ਮੁਕਤ ਜ਼ਿੰਦਗੀ ਜਿਹੜਾ ਇਹਦੇ 'ਤੇ ਵਿਸ਼ੇਸ਼ ਜ਼ੋਰ ਦਿੱਤਾ ਜਾਂਦਾ ਹੈ ਨਿਰੋਗੀ ਕਾਇਆ ਅਤੇ ਤਣਾਅ ਮੁਕਤ ਜ਼ਿੰਦਗੀ ਇਸ ਪਹਿਲੂ ਤੋਂ ਥੋੜ੍ਹਾ ਜਿਹਾ ਜਾਣਨਾ ਪਊਗਾ। ਦੇਖੋ ਆਯੁਰਵੇਦ ਦੇ ਵਿੱਚ ਅਸ਼ਟਾਂਗ 8 ਅੰਗ ਦੱਸੇ ਗਏ ਨੇ ਜੀ। ਪਹਿਲਾ ਹੈ ਕਾਇਆ ਚਿਕਿਤਸਾ ਜਿਹਨੂੰ ਅਸੀਂ ਆਮ ਤੌਰ 'ਤੇ ਚਿਕਿਤਸਾ ਜਿਹੜੀ ਜਨਰਲ ਕਾਇਆ ਚਿਕਿਤਸਾ ਲੈਂਦੇ ਹਾਂ ਜੀ। ਫਿਰ ਅਸੀਂ ਲੈਂਦੇ ਹਾਂਗੇ ਸ਼ਲਿਆ ਚਿਕਿਤਸਾ ਸਰਜੀ ਦਾ ਅੰਗ ਹੈ 8 ਅੰਗ ਮੰਨੇ ਗਏ ਨੇ ਜੀ। ਸ਼ਲਿਆ ਹੈ ਸ਼ਾਲਾਕਿਆ ਹੈ ਬਾਲ ਰੋਗ ਹੈ ਮਾਨਸਿਕ ਰੋਗ ਨੇਗੇ ਰੀਜਨਰੇਟ ਹੈ ਰੀਪ੍ਰੋਡਕਟਿਵ ਹੈ ਇਹ ਜਿੰਨੇ 8 ਦੇ 8 ਅੰਗ ਹੈ ਇਹਨੂੰ ਵੰਡਿਆ ਗਿਆ ਹੈਗਾ ਆਯੁਰਵੇਦ ਦੇ ਚਿਕਿਤਸਾ ਦੇ ਹਿਸਾਬ ਨਾਲ। ਜਿਹੜੇ ਤੁਸੀਂ ਤਣਾਅ ਮੁਕਤ ਟੈਨਸ਼ਨ ਦੀ ਗੱਲ ਦੱਸ ਰਹੇ ਹੋਗੇ ਇਹਦੇ ਵਿੱਚ ਦੇਖੋ ਪਹਿਲੀ ਗੱਲ ਤਾਂ ਮੈਂ ਇਹੀ ਐਡਵਾਈਸ ਕਰਦਾ ਕਿ ਆਪਣਾ ਆਚਰਣ ਆਪਦਾ ਲਿਵਿੰਗ ਸਟਾਈਲ ਇਸ ਤਰ੍ਹਾਂ ਦਾ ਬਣਾ ਲਓ ਕਿ ਅਸੀਂ ਕਿਸੇ ਦੇ ਅਧੀਨ ਨਾ ਹੋ ਸਕੀਏ। ਅਧੀਨ ਇਨ ਦਾ ਸੈਂਸ ਕਿ ਅਸੀਂ ਆਪਦੀ ਬਾਡੀ ਨੂੰ ਆਪਦੇ ਕੰਟਰੋਲ 'ਚ ਰੱਖ ਸਕੀਏ। ਇਹ ਨਹੀਂ ਕਿ ਅਸੀਂ ਜੇ ਮੰਨ ਲਓ ਕਿਸੇ ਵੀ ਟੈਨਸ਼ਨ ਜਾਂ ਅਸੀਂ ਕਿਸੇ ਭੱਜ ਦੌੜ ਦੇ ਵਿੱਚ ਹਾਂ ਅਸੀਂ ਉਹਦੇ ਦਵਾਈ ਦਾ ਆਸਰਾ ਲਈਏ। ਦੂਸਰਾ ਇਹ ਵੀ ਆਯੁਰਵੇਦ ਦੇ ਨਿਯਮਾਂ ਨੂੰ ਪਾਲਣ ਕਰਦੇ ਹੋਏ ਥੋੜ੍ਹਾ ਜਿਹਾ ਰਿਲੈਕਸੇਸ਼ਨ ਜਿਵੇਂ ਅਸੀਂ ਯੋਗ ਨਾਲ ਜੋੜ ਸਕਦੇ ਹਾਂ
जिहड़ा योग का है इंपोर्टेंस आ जब असी योग डे मना रहे साड़ी सरकार ने बहुत अच्छी पहल ली है जिन्हों के इंटरनेशनल लैवल से रिकोगनाइज किया है 21 जून आप सैकंड योगा डे मना रहे योग बाहरी कारण करके तो अभी ठीक कर दी बॉडी आंतरिक योग मेडिटेशन कह दें मेडिटेशन ये साढ़े जी टेंशन है जरा जो स्ट्रैस है ना बहुत ज्यादा रिलीफ होंगे ये असं एडवाइज करते हैं कि सवेरे 10 मिनट 15 मिनट आंतरिक योग मेडिटेशन जरूर हरेक व्यक्ति को करना चाहिए जिन्हें कि सारे अंगों रिलैक्स करके अपने मन में यथोचित लिया के सेंट्राई लिया के थोड़ा मनन करना कि अज का दिन मेरा अच्छा रहे क्या असं आप काफ़ी तनाव मुक्त पा सकते बहुत खूबसूरत कर जी जी सी कॉलर चुन जी जी हैलो हैलो सत श्रीकाल जी हरनिया तो कड़ी जगह हरनिया दो तरह का होंगे एक इनगुइनल होंगे एक थोड़ी नीचे है हरनिया है। अच्छा ठीक है मैं समझ गया जी। तो तुम काम जरा दिया ज्यादा, मरे में ग्रेन हुआ। हाँ ठीक है जी, तुम कम करे करो, थोड़ा जहा अगर वो ज्यादा देखो हरनिया है कि इंटेस्टाइन अंतर का एक्सटेंशन किसी भी कारण हो सकता है कब्ज करके हो सकता है डाइजेस्ट थोड़ा सही नहीं होगा हो सकता है ज़्यादा साइकिल चलाते हो तो हो सकता है ज़्यादा यह पोस्चर को काम करते हो तो हो सकता है तो पहला तो तुम्हें आप यही दसागा लंगोट बनो टाइट तुम अपने अंडर गारमेंट पाओ और जो का कारण है वो कारण दूर करो जो मान लो फिर भी एक्सटेंशन ज़्यादा वड्डी है लंबी है तो बड़ा सिंपल ज्यादा ऑपरेशन है वो ऑपरेशन करवा लो जी जी काफ़ी छोटी छोटिया इस तरह दल्ल जी दरकनार कर दें लेकिन सानू जिंदगी परेशान कर दें और तुसी दस्या कि जिस तरह लाइफ स्टाइल के सानू आहार के नाल नाल अपने आप में जिंदगी की जी जीवन शैली में बदलना चाहिए जीवन शैली से की बदलाव करना चाहिए देखो मैं तुम दसदा कि जिवें तुम मैं योग बारे दसा जी ठीक टाइम से उठना ठीक टाइम से सौना पांच चीज़ें ये हरेक चीज़ का एक आधार बने हुए हैं जी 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 निंद्रा नींद का बहुत बड़ा लाइफ के साथ आया असं अगर नींद अपनी कंप्लीट नहीं लवेंगे सही है कर्म इंद्रिया ज्ञान इंद्रिया प्रॉपर काम नहीं करनी जे साड़िया सारे चीज़ा समय व्यवस्था ने साड़ी अग्नि साड़िया धातु मल यह समय व्यवस्था में ता ही रहनगियां अगर साड़ा नींद देखो काम क्रोध मोक्ष इन निंद्रा जुड़ी हुई है साड़ा इंद्रिया जरा प्रसन्न चित रखने वास्ते मन प्रसन्न चित रखने वास्ते प्रॉपर नींद का लेना बहुत जरूरी है लेकिन असं अज की कर रहे हैं जिनी नींद असं सौंदे भी हाँ किसी कोई मेडिसिन खा के सौ रहेगा वो सब कुछ माइंड घूम रहेगा मैं ये कहूँगा कि जो तुम सौना है बहुत रिलैक्स होकर आपके जिस भी पीर पैगंबर परमात्मा जिसनों भी मानते हो आपके सारे बोझ में उतार के आराम रिलैक्स होकर सौना चाहिए स्वागत है सब का हेलो हेलो बलजीत जी हाँ जी सर हाँ जी सर बोलो जी कट रही थोड़ी अगर जी दाल अज पका अगर दो दिन पहला तक उन्होंने सूर्य की रोशनी रखा तो सूर्य की रोशनी विटामिन डी बहुत है। तौड़ी दाल अबजॉर्ब करके असं तीसरे पकावे साड़ी विटामिन डी उस काफ़ी ज़्यादा पूर्ति हो जाएगी और दूसरी गल जी है सवेरे सवेरे ब्रह्म मुहूर्त जो सूर्य उदय होंगे किरणा ग्रैप करना
ਅਸੀਂ ਕਿਉਂ ਕਹਿੰਦੇ ਸੀਗੇ ਵੀ ਸਵੇਰੇ ਬ੍ਰਹਮ ਮੁਹੂਰਤ ਉੱਠ ਕੇ ਫਰੈਸ਼ ਹੋ ਕੇ ਤੁਸੀਂ ਪਾਰਕ ਵਿੱਚ ਜਾ ਕੇ ਜਾਂ ਕਿਤੇ ਵਿਆਮ ਕਰੋ, ਸੂਰਿਆ ਨੂੰ ਨਮਸਕਾਰ ਕਰੋ? ਉਹਦਾ ਕਾਰਨ ਇਹ ਹਰ ਗੱਲ ਦਾ ਕੋਈ ਮਤਲਬ। ਤੋਂ ਅੱਜ ਜਿਹੜੀ ਉਹਨਾਂ ਨੇ ਬੱਚਿਆਂ ਦੀ ਗੱਲ ਕਹੀ ਹੈ, ਅੱਜ ਸਾਡੇ ਬੱਚੇ ਕਿੰਨੀ ਕੁ ਜਲਦੀ ਉੱਠਦੇ ਨੇ? ਜੇ ਉੱਠਦੇ ਵੀ ਨੇ ਸਕੂਲ ਜਾਣ ਵਾਸਤੇ ਤਾਂ ਉਹ ਸੂਰਿਆ ਨੂੰ ਨਮਸਕਾਰ ਜਾਂ ਸੂਰਿਆ ਨੂੰ ਕਿਰਨਾਂ ਨਹੀਂ ਗ੍ਰਹਿਣ ਕਰਦੇ। ਉਹਨਾਂ ਦਾ ਇੱਕ ਹੱਥ 'ਚ ਬੈਗ ਹੁੰਦਾ, ਇੱਕ ਹੱਥ 'ਚ ਜੰਕ ਫੂਡ ਹੁੰਦਾ, ਇੱਕ ਹੱਥ 'ਚ ਉਹਨਾਂ ਦਾ ਮਦਰ ਦਾ ਬਾਅਦ ਚੜਾਉਣ ਵਾਸਤੇ ਹੁੰਦਾ ਹੈਗਾ। ਤਾਂ ਇਹਦੇ ਵਾਸਤੇ 5-7 ਮਿੰਟ ਵਾਸਤੇ ਇਹ ਬੱਚਿਆਂ ਨੂੰ ਜ਼ਰੂਰ ਸਿੱਖਿਆ ਦਿਓ ਕਿ ਉਹ ਸੂਰਿਆ ਦੀ ਕਿਰਨਾਂ ਨੂੰ ਗ੍ਰਹਿ। ਮੈਡੀਸਨ ਤਾਂ ਬਹੁਤ ਹੈਗੀਆਂ ਨੇ, ਲੇਕਿਨ ਜਿੰਨੀਆਂ ਵੀ ਇਹ ਸਿੰਥੈਟਿਕ ਚੀਜ਼ਾਂ ਨੇ, ਦੇਖੋ ਮਿਨਰਲਸ ਬਹੁਤ ਨੇਗੇ, ਲੇਕਿਨ ਜਿੰਨੀਆਂ ਸੜੀਆਂ ਕੁਦਰਤੀ ਚੀਜ਼ਾਂ ਨੇ, ਅਸੀਂ ਉਹਨਾਂ ਨੂੰ ਅਗਰ ਜ਼ਿਆਦਾ ਆਪਦੇ ਨੇੜੇ ਰੱਖਾਂਗੇ ਉਨਾ ਹੀ ਜ਼ਿਆਦਾ ਅਸੀਂ ਆਪਦੇ ਨੂੰ ਸਵਸਥ ਰੱਖ ਪਾਵਾਂਗੇ। ਕਿਆ ਬਾਤ ਹੈ ਜੀ, ਬਾਕੀ ਸਹੀ ਗੱਲ ਹੈ। ਜਿਹੜੀ ਅੱਖਾਂ ਦੀ ਇਹਨਾਂ ਨੇ ਗੱਲ ਕੀਤੀ, ਉਹ ਵੀ ਅੱਜ ਦੀ ਰੂਟੀਨ ਦੇ ਵਿੱਚ ਹਰ ਵੇਲੇ ਮੋਬਾਈਲ ਜਾਂ ਸਾਡੇ ਕੰਪਿਊਟਰ ਸਕਰੀਨ 'ਤੇ ਲੱਗੇ ਰਹਿੰਦੇ। ਦੇਖੋ ਸਾਡੇ ਮਹਾਂ ਤ੍ਰਿਫਲਾ ਗ੍ਰਿਥ ਇੱਕ ਬਹੁਤ ਅੱਛੀ ਮੈਡੀਸਨ ਆਉਂਦੀ ਹੈ, ਜਿਹ 'ਚ ਤ੍ਰਿਫਲਾ ਹੈ ਔਰ ਗਾਏ ਦਾ ਘੀ ਹੈ, ਮੇਨ ਕੰਟੈਂਟਸ ਜਿਹੜੇ ਨੇਗੇ। ਇਹ ਸਾਡੀ ਆਪਟਿਕ ਨਰਵ ਦੇ ਵਾਸਤੇ, ਜਿਹੜੀ ਕਿ ਸਾਡੀ ਅੱਖਾਂ ਦੀ ਰੋਸ਼ਨੀ ਨੂੰ ਕੰਟਰੋਲ ਕਰਦੀ ਹੈ, ਉਹਦੇ ਵਾਸਤੇ ਡਰੱਗ ਆਫ ਚਾਹ ਕੁਛ ਚੀਜ਼ਾਂ ਨਾ ਦੈਵੀ ਔਸ਼ਧੀਆਂ ਮੰਨੀਆਂ ਜਾਂਦੀਆਂ। ਦੈਵੀ ਔਸ਼ਧੀ ਜਿਹੜੀ ਕਿ ਸਾਨੂੰ ਪਰਮਾਤਮਾ ਨੇ ਗਿਫਟ ਦਿੱਤੀਆਂ ਹੋਈਆਂ ਨੇ, ਗਿਫਟ ਤਾਂ ਸਾਰੇ ਦਿੱਤੇ ਹੋਏ ਨੇ ਜਿਹਨਾਂ ਨੂੰ ਇਹ ਹੈ ਕਿ ਜਿਵੇਂ ਆਪਾਂ ਕਹਿੰਦੇ ਘਰ ਦੇ ਆਂਗਣ 'ਚ ਤੁਲਸੀ ਲੱਗੀ ਹੁੰਦੀ ਸੀ, ਉਹਦੀ ਇੰਪੋਰਟੈਂਸ ਕੀ ਸੀਗੀ? ਉਹਦੀ ਇੰਪੋਰਟੈਂਸ ਇਹੀ ਸੀਗੀ ਵੀ ਜਿਸ ਘਰ ਦੇ ਵਿੱਚ ਤੁਲਸੀ ਲੱਗੀ ਹੋਏਗੀ, ਜਿਹਨੂੰ ਘੀ ਕੁਆਰ ਕਹਿੰਦੇ ਅੱਜ ਹੈਲੋ ਵੀ ਦਾ ਕਹਿਣ ਲੱਗ ਗਏ, ਇਹ ਲੱਗਿਆ ਹੁੰਦਾ ਸੀ ਤਾਂ ਜਲਦੀ ਨੇ ਉਸ ਘਰ ਦੇ ਵਿੱਚ ਵਾਇਰਸ ਨਹੀਂ ਸੀ ਆਉਣਾ। ਉਹ ਘਰ ਨੂੰ ਇੱਕ ਤਰ੍ਹਾਂ ਤੋਂ ਚੈੱਕ ਪੋਸਟ ਦਾ ਕੰਮ ਕਰਦੀਆਂ ਸੀ, ਉਹ ਇੱਕ ਤਰ੍ਹਾਂ ਦੀਆਂ ਇਹ ਹੁੰਦਾ ਕਿ ਕੋਈ ਵੀ ਵਾਇਰਸ ਉਸ ਘਰ ਦੇ ਵਿੱਚ ਐਂਟਰ ਨਹੀਂ ਕਰ ਸਕਦੀ ਸੀ। ਸੋ ਇਹ ਜਿਹੜੀ ਮਹਾਂ ਤ੍ਰਿਫਲਾ ਵਿਰਤ ਹੈਗਾ, ਇਹ ਅਗਰ ਬੱਚਿਆਂ ਨੂੰ ਅੱਧਾ ਚਮਚ ਸਵੇਰੇ ਅੱਧਾ ਚਮਚ ਸ਼ਾਮ ਨੂੰ ਦਿੱਤਾ ਜਾਏਗਾ ਤਾਂ ਉਹ ਅੱਖਾਂ ਦੀ ਰੋਸ਼ਨੀ ਤੋਂ ਇਲਾਵਾ ਵਾਲ ਜਲਦੀ ਸਫੇਦ ਨਹੀਂ ਹੋਣਗੇ, ਉਹ ਸਾਰੀਆਂ ਧਾਤੂਆਂ ਦਾ ਬਹੁਤ ਅੱਛੇ ਦਾ ਪੋਸ਼ਣ ਕਰੇਗਾ। ਮਹਾਂ ਤ੍ਰਿਫਲਾ ਵਿਰਤ ਚਕਸ਼ੂ ਇੰਦਰੀਆਂ ਵਾਸਤੇ ਔਰ ਸਾਡੇ ਕੰਨਾਂ ਵਾਸਤੇ, ਸਾਡੇ ਕਿਉਂਕਿ ਇੰਟਰਕਨੈਕਟਡ ਆਰਗਨਸ ਨੇ, ਇਹਨਾਂ ਵਾਸਤੇ ਸਾਰਾ ਵਾਸਤੇ ਬਹੁਤ ਅੱਛਾ ਹੈਗਾ ਔਰ ਬੱਚੇ ਦੀ ਮੈਮਰੀ ਵੀ ਸ਼ਾਰਪ ਹੋਏਗੀ। ਤੁਸੀਂ ਗੱਲ ਦੱਸੀ ਸੀ ਕਿ ਰਿਤੂਆਂ ਦੇ ਹਿਸਾਬ ਨਾਲ ਸਾਨੂੰ ਖਾਣਾ ਚਾਹੀਦਾ, ਤੇ ਇਹ ਵੀ ਹੁੰਦਾ ਕਿ ਸਾਡੇ ਬੋਡੀ ਦੇ ਹਿਸਾਬ ਨਾਲ ਵੀ ਸਾਨੂੰ ਖਾਣਾ ਚਾਹੀਦਾ, ਕਿਉਂਕਿ ਹਰ ਇੱਕ ਬੰਦੇ ਦੇ ਸਰੀਰ ਦੇ ਵਿੱਚ ਵਾਤ ਪਿੱਤ ਕਫ ਜਿਹੜੇ ਤਿੰਨ ਹੁੰਦੇ, ਇਹਨਾਂ 'ਚ ਕੋਈ ਨਾ ਕੋਈ ਪ੍ਰਧਾਨਗੀ ਹੁੰਦੀ। ਦੇਖੋ ਇਹਦੇ ਬਾਰੇ ਥੋੜ੍ਹਾ ਦੇਸ਼, ਕਾਲ, ਆਯੂ, ਵੇਟ, ਇਹ ਵੀ ਸਾਰੇ ਆਇਕਨ ਬਣੇ ਹੋਏ ਨੇ ਵੀ ਸਾਨੂੰ ਉਹਨਾਂ ਨੂੰ ਤਾਂ ਬਹੁਤ ਧਿਆਨ ਰੱਖ ਕੇ ਖਾਣਾ ਚਾਹੀਦਾ ਹੈਗਾ। ਬੋਡੀ ਦੇ ਵਿੱਚ ਵੀ ਸਾਡੇ ਜਿਵੇਂ ਤੁਸੀਂ ਵਾਤ ਪਿੱਤ ਕਫ ਦੀ ਗੱਲ ਕਰੀ ਹੈ, ਇਹ ਤਿੰਨ ਸਾਡੇ ਬੋਡੀ ਦੇ ਕਰੈਕਟਰਸ ਨੇ ਜਿਹਨੂੰ ਅਸੀਂ ਦੋਸ਼ ਵੀ ਕਹਿ ਲੈਂਦੇ। ਅਗਰ ਇਹ ਬੈਲੈਂਸ ਨੇ ਤਾਂ ਬੋਡੀ ਠੀਕ ਹੈ, ਇਮਬੈਲੈਂਸ ਨੇ ਤਾਂ ਉਹਦੇ ਮੁਤਾਬਕ। ਇਹ ਵੀ ਸਾਨੂੰ ਨਾ ਕੁਛ ਸਾਨੂੰ ਜੈਨੇਟਿਕ ਸਾਡੇ ਹੈਰੀਟੇਜ ਨੂੰ ਅਸੀਂ ਹੈਲਪ ਕਰਦੇ ਹਾਂ, ਅਤੇ ਪੇਰੈਂਟਸ ਕੋਲ ਇਹਦਾ ਜਿਹੜਾ ਸਥਾਨ ਹੈ ਬੋਡੀ ਦਾ ਨਾ, ਜਿੰਨੇ ਸਾਡੇ ਲੋਅਰ ਲਿੰਬ ਦੇ ਨਾਲ ਇੱਥੇ ਜਿਹੜਾ ਹੈ ਉਹ ਵਾਯੂ ਦਾ ਸਥਾਨ ਹੈ, ਇਹ ਜਿਹੜਾ ਸਾਡਾ ਅਬਡੋਮਨ ਹੈਗਾ, ਲੰਗਸ ਤੱਕ ਜਿਹੜਾ ਇਹ ਪਿੱਤ ਦਾ ਸਥਾਨ ਹੈ, ਜਿਹੜਾ ਸਾਡਾ ਇਸ ਤੋਂ ਉੱਪਰ ਦਾ ਪਾਰਟ ਹੈ ਇਹ ਕਫ ਦਾ ਸਥਾਨ ਹੈ। ਤੋ ਜਿਹੜੇ ਲੋਕ ਕਫ ਪ੍ਰਕਿਰਤੀ ਵਾਲੇ ਨੇ ਉਹ ਪ੍ਰਕਿਰਤੀ ਬੜੀ ਆਰਾਮ ਨਾਲ ਆਈਡੈਂਟੀਫਾਈ ਮਿਲਦੀ ਹੈ, ਉਹਨੂੰ ਕਫ ਵਾਲੀ ਚੀਜ਼ ਜਿਹੜੀ ਨੇ ਉਹ ਘੱਟ ਲੈਣੀ ਚਾਹੀਦੀ ਹੈ। ਜਿਵੇਂ ਅੱਜ ਕੱਲ੍ਹ ਤੁਹਾਨੂੰ ਮੈਂ ਐਗਜ਼ਾਮਪਲ ਜਿਹੜੀ ਕਿ ਲੋਕਾਂ ਨੂੰ ਸਮਝ ਆ ਸਕੀ ਦੱਸਦਾ, ਵਾਯੂ ਦੀ ਜ਼ਿਆਦਾ ਪੋਜੀਸ਼ਨ ਖਰਾਬ ਹੁੰਦੀ ਹੈ, ਲੋਕਾਂ ਨੂੰ ਜਿਹੜਾ ਹੈ ਉਹ ਹੱਡੀਆਂ ਦਰਦ ਹੋ ਜਾਂਦਾ, ਜੋੜਾਂ ਦਰਦ ਹੁੰਦਾ, ਇਹ ਕ੍ਰੀਏਟਿਵ ਵਾਯੂ ਵਾਯੂ ਦੇ ਕਰਕੇ ਹੀ ਪ੍ਰੋਬਲਮ ਹੁੰਦੀ ਹੈ, ਉਹੀ ਜਾ ਕੇ ਸੋਚ ਅਵਰੋਧ ਕਰਦੀ ਹੈ। ਤੋ ਇਹਦਾ ਸਭ ਤੋਂ ਜ਼ਰੂਰੀ ਹੈ ਕਿ ਜਿਸ ਲੋਕਾਂ ਨੂੰ ਵਾਯੂ ਦੀ ਪ੍ਰਕਿਰਤੀ ਹੈ ਜਾਂ ਵਾਤ ਵਧਦੀ ਹੈ, ਉਹਨਾਂ ਨੂੰ ਜਿੰਨੀਆਂ ਵਾਯੂ ਵਾਲੀ ਚੀਜ਼ਾਂ ਨੇ, ਆਲੂ, ਰਾਜਮਾਂਹ, ਚਾਵਲ, ਜਿੰਨੀਆਂ ਇਹ ਵਾਯੂ ਵਰਧਕ ਚੀਜ਼ਾਂ ਨੇ, ਉਹਨਾਂ ਦਾ ਪਰਹੇਜ਼ ਕਰਨਾ ਚਾਹੀਦਾ, ਖਾਸ ਤੌਰ 'ਤੇ ਰਾਤ ਨੂੰ, ਕਿਉਂਕਿ ਰਾਤ ਨੂੰ ਜਿਹੜੀ ਸੋਨੇ ਆ ਸਾਡਾ ਜਿਹੜਾ ਐਲੀਮੈਂਟਰੀ ਸਿਸਟਮ ਹੈ ਸੂਰਿਆਸਤ ਤੋਂ ਬਾਅਦ ਥੋੜ੍ਹਾ ਸੁਸਤ ਹੋ ਜਾਂਦਾ, ਜਿੰਨੀਆਂ ਹੈਵੀ ਚੀਜ਼ਾਂ ਨੇਗੀਆਂ ਉਹ ਰਾਤ ਨੂੰ ਬਿਲਕੁਲ ਲੈਣੀਆਂ ਚਾਹੀਦੀਆਂ। ਔਰ ਮੈਂ ਇਹ ਗੱਲ ਦੱਸਾਂਗਾ ਕਿ ਚਾਹ ਤਾਂ ਅਸੀਂ ਸਾਤਵਕ ਆਹਾਰ ਲਵਾਂਗੇ, ਤਿੰਨੇ ਤਰ੍ਹਾਂ ਦੇ ਆਹਾਰ ਨੇ, ਸਾਤਵਕ, ਰਾਸਕ, ਤਾਮਸਕ। ਜਿੰਨਾ ਅਸੀਂ ਸਾਤਵਕ ਆਹਾਰ ਲਵਾਂਗੇ ਉਹਨਾਂ ਅਸੀਂ ਜਿਹੜੀਆਂ ਵਾਯੂ ਦੇ ਪੈਦਾ ਹੋਈਆਂ ਰੋਗ ਨੇ ਉਹਨਾਂ ਤੋਂ ਠੀਕ ਮਹਿਸੂਸ ਕਰਾਂਗੇ। ਬਹੁਤ ਖੂਬਸੂਰਤ ਗੱਲਾਂ ਦੱਸੀਆਂ ਜੀ ਨਾਲ ਦਿਆਂ, ਤੁਸੀਂ ਜਿਵੇਂ ਵੀ ਦੱਸਿਆ ਕਿ ਸਾਨੂੰ ਸੂਰਿਆਸਤ ਤੋਂ ਬਾਅਦ ਹੈਵੀ ਖਾਣਾ ਨਹੀਂ ਖਾਣਾ ਚਾਹੀਦਾ, ਛੋਟੀ ਛੋਟੀਆਂ ਗੱਲਾਂ, ਬਹੁਤ ਅੱਛੀ ਜਾਣਕਾਰੀ। ਵੈਦ ਜੀ ਤੁਸੀਂ ਅੱਜ ਸਟੂਡੀਓ ਦੇ ਵਿੱਚ ਆਏ, ਬਹੁਤ ਹੀ ਰਾਇਗਨ ਜਾਣਕਾਰੀ ਦਿੱਤੀ, ਉਮੀਦ ਕਰਦੇ ਸਾਡੇ ਦਰਸ਼ਕਾਂ ਨੂੰ ਬਹੁਤ ਪਸੰਦ ਆਏਗੀ। ਇੱਥੇ ਆਉਣ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਤੁਸੀਂ ਮੈਨੂੰ ਬੁਲਾਇਆ ਔਰ ਤੁਹਾਡਾ ਗੱਲਾਂ ਕਰਕੇ ਬੜਾ ਅੱਛਾ ਲੱਗਿਆ। ਮੈਂ ਚਾਹਾਂ ਕਿ ਲੋਕ ਇਹ ਚੀਜ਼ ਗੱਲਾਂ ਤੋਂ ਜ਼ਿਆਦਾ ਫਾਇਦਾ ਵੀ ਲੈਣਗੇ ਔਰ ਜਿੰਨਾ ਆਹਾਰ ਵਿਹਾਰ ਨੂੰ ਉੱਚ ਰੱਖਣਗੇ ਉਨਾ ਹੀ ਸਾਡਾ ਜਿਹੜਾ ਆਚਾਰ ਔਰ ਵਿਚਾਰ ਹੈ ਉਹ ਉੱਚ ਹੋਏਗਾ, ਉਨਾ ਹੀ ਸਾਡਾ ਆਪਦਾ ਔਰ ਸਾਡੇ ਸਮਾਜ ਦੀ ਸਿਰਜਣਾ ਬੜੀ ਉੱਚ ਤਰੀਕੇ ਨਾਲ ਹੋਏਗੀ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਖੂਬਸੂਰਤ ਸੰਦੇਸ਼ ਦਿੱਤਾ ਜੀ ਜਾਣ ਜਾਂਦੇ, ਔਰ ਉਮੀਦ ਕਰਦੇ ਤੁਹਾਨੂੰ ਪਸੰਦ ਆਏਗਾ ਪ੍ਰੋਗਰਾਮ। ਕੱਲ੍ਹ ਫਿਰ ਮਿਲਾਂਗੇ ਜੀ ਇੱਕ ਨਵੇਂ ਵਿਸ਼ੇ ਨਾਲ, ਤਦ ਤੱਕ ਮੈਨੂੰ ਦੇਵੀ ਦਾ ਸ਼ੁਕਰੀਆ।